एवरीवन वेलकम टू स्टडी शॉर्टकट्स योर स्टडी बिकम्स ईजियर। तो आप लेके आए हैं जी नवी इन्फॉर्मेशन 3704 मास्टर कैडर के रिलेटेड सैकेंड लिस्ट जी जारी कर दी गई है। स्क्रूटनी लिए उन्होंने बुलाया गया तो देखते हैं जी की पब्लिक नोटिस डिटेल उन्होंने जारी किया। हाँ जी ये हैगा जी नोटिस तुसीं देख सकते हो। हायर मैरिट विच आने वाले उम्मीदवारों को अपने असल दस्तावेज़ों की स्क्रूटनी जी उन्होंने की गई सी ਤੇ ਹੁਣ ਜਿਨ੍ਹਾਂ ਵਿਸ਼ਿਆਂ ਤੇ ਕੈਟੇਗਰੀਆਂ ਦੀ ਪੋਸਟਾਂ ਖਾਲੀ ਰਹਿ ਗਈਆਂ ਸਨ ਨਾਲ ਨੱਥੀ ਲਿਸਟਾਂ ਅਨੁਸਾਰ ਉਹਨਾਂ ਉਮੀਦਵਾਰਾਂ ਨੂੰ ਦਫ਼ਤਰ ਡਾਇਰੈਕਟੋਰੇਟ ਸਿੱਖਿਆ ਭਰਤੀ ਪੂਰੇ ਇੱਥੇ ਐਡਰੈਸ ਦਿੱਤਾ ਹੋਇਆ ਇੱਥੇ ਵਿਖੇ ਮਿਤੀ 2 ਮਾਰਚ 2021 ਤਾਂ 2 ਮਾਰਚ 2021 ਨੂੰ ਸਵੇਰੇ 9:30 ਵਜੇ ਸੱਦਾ ਦਿੱਤਾ ਜਾਂਦਾ ਹੈ। ਤਾਂ ਸੈਕਿੰਡ ਲਿਸਟ ਜਿਹੜੀ ਅਨਾਉਂਸ ਹੋ ਚੁੱਕੀ ਹੈ ਜੀ, ਲਿਸਟਾਂ ਪਾ ਦਿੱਤੀਆਂ ਗਈਆਂ ਨੇ। 2 ਮਾਰਚ ਨੂੰ ਬੁਲਾਇਆ ਗਿਆ ਤੇ ਨਾਲ ਹੀ ਵਿਮੁਕਤ ਜਾਤੀ ਦੀਆਂ ਜਿਹੜੇ ਉਮੀਦਵਾਰ ਹੈਗੇ ਆ ਉਹਨਾਂ ਨੂੰ ਵੀ 3 ਮਾਰਚ ਨੂੰ ਜਿਹੜੇ ਖਾਲੀ ਰਹਿ ਗਈਆਂ ਜਿਹੜੀਆਂ ਹੈਗੀਆਂ ਨੇ ਜੀ ਨੋਟੀਫਿਕੇਸ਼ਨ ਉਹਨਾਂ ਨੇ ਨਾਲ ਲਿਸਟਾਂ ਦਿੱਤੀਆਂ ਨੇਗੀਆਂ, ਉਹਨਾਂ ਨੂੰ 2 ਮਾਰਚ ਨੂੰ ਬੁਲਾਇਆ ਗਿਆ ਤੇ ਵਿਮੁਕਤ ਜਾਤੀ ਦੇ ਉਮੀਦਵਾਰ ਹੈ ਉਹਨਾਂ ਨੂੰ 3 ਮਾਰਚ ਨੂੰ ਬੁਲਾਇਆ ਗਿਆ ਸਵੇਰੇ 9:30 ਵਜੇ ਬੁਲਾਇਆ ਜਾਂਦਾ ਹੈ। ਤੇ ਸਕਰੂਟਨੀ ਤੋਂ ਪਹੁੰਚਣ ਤੋਂ ਪਹਿਲਾਂ ਤੁਹਾਨੂੰ ਆਪਣੇ ਜਿਹੜੇ ਸਰਟੀਫਿਕੇਟ ਹੈਗੇ ਆਪਣੀ ਲੌਗਇਨ ਆਈਡੀ ਤੋਂ ਸਕੈਨ ਕਰਕੇ PDF ਬਣਾ ਕੇ ਜਿਹੜੇ ਅਪਲੋਡ ਕਰਨੇ ਆ। ਤੁਸੀਂ ਮੈਟ੍ਰਿਕ ਦਾ DMC ਅਪਲੋਡ ਕਰਨਾ ਹੈ ਜੀ, +2 ਦਾ ਕਰਨਾ ਹੈ, ਗ੍ਰੈਜੂਏਸ਼ਨ ਦੇ DMC ਤੇ ਡਿਗਰੀ ਅਪਲੋਡ ਕਰਨੀ ਹੈ, B.Ed ਦੀ DMC ਅਪਲੋਡ ਕਰਨੀ ਹੈ ਤੇ ਨਾਲ ਹੀ ਡਿਗਰੀ ਕੈਟੇਗਰੀ ਦਾ ਸਰਟੀਫਿਕੇਟ ਆਪਣਾ ਅਪਲੋਡ ਕਰਨਾ ਹੈ, ਡੋਮੀਸਾਈਲ ਪੰਜਾਬ ਦਾ ਅਪਲੋਡ ਕਰਨਾ ਹੈ ਤੇ PS ਟੈਟ 2 ਪਾਸ ਦਾ ਸਰਟੀਫਿਕੇਟ ਜਿਹੜਾ ਤੁਸੀਂ ਅਪਲੋਡ ਕਰਨਾ ਹੈ। ਇਹਦੇ ਨਾਲ ਹੀ ਜਿਹੜਾ ਅਪਲੋਡ ਕਰਨ ਤੋਂ ਇਲਾਵਾ ਹੁਣ ਉਹਨਾਂ ਨੇ ਜਿਹੜੀ ਉਮੀਦਵਾਰ ਹੈਗੇ ਉਹਨਾਂ ਨੇ ਆਪਣੇ ਪੜਤਾਲ ਸੂਚੀ ਯਾਨੀ ਕਿ ਉਮੀਦਵਾਰਾਂ ਦੀ ਸੂਚੀ ਪੜਤਾਲ ਸਕਰੂਟਨੀ ਪਰਫੋਰਮਾ ਅਤੇ ਹੋਰ ਜਾਣਕਾਰੀ ਵਿਭਾਗ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤੀ ਗਈ ਹੈ। ਤਾਂ ਪੜਤਾਲ ਪਰਫੋਰਮਾ ਆਪਾਂ ਨੂੰ ਪਤਾ ਸਕਰੂਟਨੀ ਪਰਫੋਰਮਾ ਹੁੰਦਾ, ਇੰਸਪੈਕਸ਼ਨ ਪਰਫੋਰਮਾ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਵੀ ਤੁਸੀਂ ਡਾਊਨਲੋਡ ਕਰ ਲੈਣਾ ਅਤੇ ਉਹ ਥੋੜ੍ਹੇ ਭਰ ਕੇ ਉੱਥੇ ਲੈ ਕੇ ਜਾਣਾ ਹੁੰਦਾ। ਉਮੀਦਵਾਰਾਂ ਦੀ ਸੂਚੀ ਕਿਹੜੀ ਹੈ ਉਹ ਵੀ ਸਾਈਟ 'ਤੇ ਅਪਲੋਡ ਕਰ ਦਿੱਤੀ ਗਈ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇੱਕ ਵਾਰ। ਹਾਂਜੀ ਇਹ ਹੈਗਾ ਨਵਾਂ ਨੋਟਿਸ ਜਿਹੜਾ ਕਿ ਜਾਰੀ ਕੀਤਾ ਗਿਆ। ਕਿਹਦੀ ਸੈਕਿੰਡ ਲਿਸਟ ਕਿਹੜੀ ਕੈਟੇਗਰੀ ਦੀ ਫਿਲਹਾਲ ਉਹਨਾਂ ਨੇ ਸੈਂਡ ਕੀਤੀ ਹੈ, BC ਤੇ SC ਦੀ ਸੈਂਡ ਕੀਤੀ ਗਈ ਹੈ ਜੀ, ਐਕਸ ਸਰਵਿਸਮੈਨ SC R&O ਦੀ ਕੀਤੀ ਗਈ ਹੈ ਤੇ ਵੇਰੀਅਸ ਕੈਟੇਗਰੀਜ਼ ਦੀ ਕੀਤੀ ਗਈ ਹੈ। ਤੇ ਵਿਮੁਕਤ ਜਾਤੀ ਵਾਲੇ ਨੂੰ ਬੁਲਾਇਆ ਗਿਆ 3 ਮਾਰਚ ਤੇ ਬਾਕੀਆਂ ਨੂੰ ਬੁਲਾਇਆ ਗਿਆ ਜੀ 2 ਮਾਰਚ ਨੂੰ ਸਵੇਰੇ 9:30 ਵਜੇ ਦੁਬਾਰਾ ਸਕਰੂਟਨੀ ਸੱਦਾ ਦਿੱਤਾ ਗਿਆ ਹੈ। ਇੰਸਪੈਕਸ਼ਨ ਪਰਫੋਰਮਾ ਜਿਹੜਾ ਹੈ ਉਹ ਤੁਹਾਨੂੰ ਭਰ ਕੇ ਲੈ ਕੇ ਜਾਣਾ ਹੈ ਨਾਲ, ਤੇ ਕੁਛ ਜਿਹੜੇ ਸਰਟੀਫਿਕੇਟ ਉਹਨਾਂ ਨੇ ਦੱਸੇ ਨੇ ਉਹ ਤੁਸੀਂ ਆਪਣੀ ਲੌਗਇਨ ID ਤੋਂ ਅਪਲੋਡ ਕਰਕੇ ਜਾਣੇ ਹਨ। ਇਹ ਸੀਗੀ ਜੀ ਨਵਾਂ ਇਨਫੋਰਮੇਸ਼ਨ। ਆਈ ਹੋਪ ਤੁਹਾਡੇ ਲਈ ਇਨਫੋਰਮੇਸ਼ਨ ਜਿਹੜਾ ਯੂਜ਼ਫੁਲ ਰਿਹਾ ਹੋਏਗਾ। ਕਾਫੀ ਟਾਈਮ ਤੋਂ ਵੇਟ ਚੱਲ ਰਹੀ ਸੀ ਸੈਕਿੰਡ ਲਿਸਟ ਦੀ, ਫਾਈਨਲੀ ਜਿਹੜੀ ਉਹ ਅਨਾਊਂਸ ਹੋ ਚੁੱਕੀ ਹੈ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਥੈਂਕ ਯੂ।